ਮੋਹਾਲੀ ਦੇ ਪਿੰਡ ਜੰਡਪੁਰ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਕੁਝ ਪਾਬੰਦੀਆਂ ਲਾ ਦਿੱਤੀਆਂ ਗਈਆਂ ਸਨ, ਪਰ ਹੁਣ ਇਹਨਾਂ ਬੋਰਡਾਂ ਨੂੰ ਬਦਲ ਦਿੱਤਾ ਗਿਆ ਹੈ ਤੇ ਇਹਨਾਂ ਬੋਰਡਾਂ ਤੇ ਹੁਣ ਪ੍ਰਵਾਸੀਆਂ ਦੀ ਬਜਾਏ ਕਿਰਾਏਦਾਰ ਸ਼ਬਦ ਲਿਖਿਆ ਗਿਆ। ਜਿਹੜੀਆਂ ਪਾਬੰਦੀਆਂ ਪਹਿਲਾਂ ਪ੍ਰਵਾਸੀਆਂ ਤੇ ਲਾਈਆਂ ਗਈਆਂ ਸੀ, ਉਹਨਾਂ ਨੂੰ ਹੁਣ ਕਿਰਾਏਦਾਰਾਂ ਤੇ ਲਾਈਆਂ ਪਾਬੰਦੀਆਂ ਕਰ ਦਿੱਤਾ ਗਿਆ। ਦਰਅਸਲ ਮੋਹਾਲੀ ਦੇ ਨੇੜੇ ਖਰੜ ਦੇ ਨੇੜਲਾ ਪਿੰਡ ਹੈ ਜੰਡਪੁਰ, ਜਿੱਥੇ ਇਹ ਕਿਹਾ ਗਿਆ ਸੀ ਕਿ ਜਿਹੜੇ ਗੈਰ ਪੰਜਾਬੀ ਨੇ, ਜਿਹੜੇ ਦੂਜੇ ਰਾਜਾਂ ਤੋਂ ਆਉਂਦੇ ਨੇ, ਜਿਹੜੇ ਇੱਥੇ ਪਿੰਡ ਦੇ ਵਿੱਚ ਆ ਕੇ ਰਹਿੰਦੇ ਨੇ ਪ੍ਰਵਾਸੀ, ਉਹ ਰਾਤ ਨੂੰ 9 ਵਜੇ ਤੋਂ ਬਾਅਦ ਨਹੀਂ ਨਿਕਲ ਸਕਦੇ ਘਰ ਦੇ ਵਿੱਚੋਂ ਅਤੇ ਅੱਧ ਨੰਗੇ ਨਹੀਂ ਘੁੰਮ ਸਕਦੇ ਘੱਟ ਕੱਪੜਿਆਂ ਦੇ ਵਿੱਚ। ਨਾਲ ਹੀ ਇਹ ਵੀ ਕਿਹਾ ਗਿਆ ਸੀ ਕਿ ਸਿਗਰਟ, ਬੀੜੀ, ਗੁਟਕਾ ਨਹੀਂ ਪੀ ਸਕਦੇ ਅਤੇ ਹੋਰ ਵੀ ਕਈ ਸ਼ਰਤਾਂ ਲਾ ਦਿੱਤੀਆਂ ਗਈਆਂ ਸਨ। ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਅਤੇ ਕਈ ਅਧਿਕਾਰੀ ਇਸ ਪਿੰਡ ਦੇ ਵਿੱਚ ਪਹੁੰਚੇ ਕਿ ਇਹ ਨਹੀਂ ਹੋ ਸਕਦਾ ਕਿ ਕਿਸੇ 'ਤੇ ਤੁਸੀਂ ਇਸ ਢੰਗ ਦੇ ਨਾਲ ਆਪਣੇ ਤੌਰ 'ਤੇ ਸ਼ਰਤਾਂ ਲਾ ਦਿਓ, ਪਾਬੰਦੀਆਂ ਲਾ ਦਿਓ। ਜਿਸ ਤੋਂ ਬਾਅਦ ਹੁਣ ਪ੍ਰਵਾਸੀ ਸ਼ਬਦ ਹਟਾ ਦਿੱਤਾ ਗਿਆ ਅਤੇ ਉਸ ਦੀ ਥਾਂ 'ਤੇ ਕਿਰਾਏਦਾਰ ਸ਼ਬਦ ਯੂਜ਼ ਕੀਤਾ ਜਾ ਰਿਹਾ ਹੈ ਕਿ ਜਿਹੜੇ ਜੰਡਪੁਰ ਪਿੰਡ ਦੇ ਵਿੱਚ ਕਿਰਾਏ 'ਤੇ ਰਹਿੰਦੇ ਲੋਕ ਨੇ, ਉਹਨਾਂ ਦੀ ਵੈਰੀਫਿਕੇਸ਼ਨ ਲਾਜ਼ਮੀ ਹੈ ਅਤੇ ਰਾਤ ਨੂੰ 9 ਵਜੇ ਤੋਂ ਬਾਅਦ ਪਿੰਡ ਦੇ ਵਿੱਚ ਕੋਈ ਨਹੀਂ ਘੁੰਮ ਸਕਦਾ, ਪੂਰੇ ਕੱਪੜੇ ਪਾਉਣੇ ਪੈਣਗੇ, ਸਿਗਰਟ, ਬੀੜੀ, ਗੁਟਕਾ ਖਾਣ 'ਤੇ ਪਾਬੰਦੀ ਰਹੇਗੀ। ਹੋਰ ਵੀ ਕਈ ਸ਼ਰਤਾਂ ਲਾਈਆਂ ਗਈਆਂ, ਪਰ ਕਿਉਂਕਿ ਇਹ ਪਿੰਡ ਚਰਚਾ ਦੇ ਵਿੱਚ ਆ ਗਿਆ ਅਤੇ ਇਸ 'ਤੇ ਇਤਰਾਜ਼ ਵੀ ਹੋਇਆ ਕਿ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਬਰਾਬਰਤਾ ਦਾ ਅਧਿਕਾਰ ਹੈ ਸਾਰਿਆਂ ਨੂੰ ਦੇਸ਼ ਦੇ ਵਿੱਚ ਰਹਿਣ ਦਾ ਅਤੇ ਇੰਝ ਨਹੀਂ ਹੋ ਸਕਦਾ। ਤਾਂ ਉਸ ਤੋਂ ਬਾਅਦ ਹੁਣ ਇਹ ਜੋ ਪਿੰਡ ਵਾਸੀਆਂ ਦੇ ਵੱਲੋਂ ਅਤੇ ਨੌਜਵਾਨ ਸਭਾ ਦੇ ਵੱਲੋਂ ਬੋਰਡ ਲਾਏ ਗਏ ਸੀ ਕਿ ਪ੍ਰਵਾਸੀਆਂ 'ਤੇ ਇਹ ਸ਼ਰਤਾਂ ਲਾਈਆਂ ਗਈਆਂ ਸੀ, ਪਾਬੰਦੀਆਂ ਲਾਈਆਂ ਗਈਆਂ ਸੀ, ਉਸ ਨੂੰ ਬਦਲ ਦਿੱਤਾ ਗਿਆ। ਮੋਹਾਲੀ ਦਾ ਪਿੰਡ ਹੈ ਜੰਡਪੁਰ, ਜਿੱਥੇ ਪ੍ਰਵਾਸੀਆਂ ਵਾਲੇ ਬੋਰਡ ਹਟਾ ਕੇ ਹੁਣ ਕਿਰਾਏਦਾਰਾਂ ਵਾਲੇ ਬੋਰਡ ਲਾ ਦਿੱਤੇ ਗਏ ਨੇ। ਬੋਰਡ 'ਚੋਂ ਪ੍ਰਵਾਸੀ ਸ਼ਬਦ ਹਟਾ ਕੇ ਕਿਰਾਏਦਾਰ ਲਿਖ ਦਿੱਤਾ ਗਿਆ ਕਿ ਹੁਣ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਲਾਜ਼ਮੀ ਹੋਵੇਗੀ। ਪਿੰਡ 'ਚ ਰਾਤ ਨੂੰ 9 ਵਜੇ ਤੋਂ ਬਾਅਦ ਕਿਰਾਏਦਾਰ ਨਹੀਂ ਘੁੰਮ ਸਕਣਗੇ, ਗੁਟਕਾ ਪਾਨ, ਬੀੜੀ ਅਤੇ ਮਸਾਲਾ ਨਹੀਂ ਖਾ ਸਕਦੇ ਕਿਰਾਏਦਾਰ ਅਤੇ ਕਿਰਾਏਦਾਰ ਪਿੰਡ 'ਚ ਅੱਧ ਨੰਗੇ ਨਹੀਂ ਘੁੰਮਣਗੇ। ਅਤੇ ਪਹਿਲਾਂ ਕਿਰਾਏਦਾਰਾਂ ਦੀ ਥਾਂ 'ਤੇ ਪ੍ਰਵਾਸੀ ਲਿਖਿਆ ਸੀ, ਪ੍ਰਵਾਸੀ ਸ਼ਬਦ 'ਤੇ ਇਤਰਾਜ਼ ਸੀ, ਜਿਸ ਤੋਂ ਬਾਅਦ ਹੁਣ ਇਸ ਨੂੰ ਬਦਲ ਕੇ ਕਿਰਾਏਦਾਰ ਕਰ ਦਿੱਤਾ ਗਿਆ ਹੈ।